ਹਾਏ ਵੀਰ ਮੈਂ ਤੁਹਾਡਾ ਹੋਸਟ ਪਨੀਰ ਖਾਨ ਲੈ ਕੇ ਆਇਆ ਬੜਾ ਵਧੀਆ ਅਤੇ ਚੰਗਾ ਪ੍ਰੋਗਰਾਮ ਜਿਹਨੂੰ ਤੁਸੀਂ ਉਡੀਕਦੇ ਰਹਿੰਦੇ ਹੋ ਪੂਰਾ ਇੱਕ ਹਫ਼ਤਾ ਬਈ ਉਡੀਕੋ ਕਿਉਂ ਨਾ ਇਹ ਪ੍ਰੋਗਰਾਮ ਬਨਾਸ ਵਰ ਕੇ ਤੁਹਾਡੀ ਖਿਦਮਤ ਦੇ ਪੇਸ਼ ਕੀਤਾ ਜਾਂਦਾ ਹੈ ਅੱਜ ਆ ਗਏ ਨੇ ਜਨਾਬ ਪ੍ਰੋਫੈਸਰ ਬਸ਼ਾਰਤ ਸਾਹਿਬ ਮੈਦਾਨ 'ਚ ਅਤੇ ਦੇਖਦੇ ਹਾਂ ਉਹ ਤੁਹਾਨੂੰ ਕਿਵੇਂ ਹਸਾਉਂਦੇ ਅਤੇ ਖਿਡਾਉਂਦੇ ਨੇ ਅਤੇ ਆਓ ਫਿਰ ਵੇਖੀਏ ਅਸੀਂ ਆਪਣਾ ਪਹਿਲਾ ਸੈਗਮੈਂਟ ਇੰਝ ਵੀ ਹੁੰਦਾ ਕਿੱਧਰ ਜਾ ਰਹੇ ਹਾਂ ਮੰਡੀ 'ਚ ਹੁਣ ਮੰਡੀਓ ਹੀ ਜਾਣਾ ਜੀ ਹੋਰ ਕੀ ਕਰਨਾ ਜੀ ਉਦੋਂ ਤੈਨੂੰ ਕਹਿੰਦਾ ਹਾਂ ਪੜ ਲੈ ਨਲੈਕਾ ਪੜ ਲੈ ਹੁਣ ਇੱਥੇ ਦੇਖਣਾ ਭੈੜੇ ਜਿਹੇ ਕੱਪੜੇ ਅਤੇ ਚੱਪਲੀ ਦੀ ਪਾ ਕੇ ਲਗਾ ਫਿਰਨਾ ਜੇ ਤੂੰ ਚਾਰ ਜਮਾਤਾਂ ਪੜ ਲੈਂਦੂ ਉਦੋਂ ਤੂੰ ਝੱਲਿਆ ਅੱਜ ਤੂੰ ਇੰਨੀ ਖੱਜਲ ਦੇ ਨਾ ਹੁੰਦਾ ਜਿਵੇਂ ਹੁਣ ਡੇ ਹੈ ਉਹ ਨਲੈਕਾ ਪਰ ਤੈਨੂੰ ਉਦੋਂ ਆਉਂਦਾ ਹਾਂ ਪੜ ਉਦੋਂ ਤੂੰ ਪੜਿਆ ਨਹੀਂ ਹੂੰ ਹੁਣ ਤੂੰ ਮੰਡੀ 'ਚ ਆਲੂ ਵੇਚਦਾ ਫਿਰਨਾ ਪ੍ਰੋਫੈਸਰ ਬਸ਼ਾਰਤ ਦੀ ਕਿਸ਼ਤੀ ਕਰਾਉਣਾ ਪਿਆ ਉਹ ਤੂੰ ਪੜਿਆ ਕਿਉਂ ਨਹੀਂ ਸਾਰ ਤੈਨੂੰ ਉਦੋਂ ਕਹਿੰਦਾ ਹਾਂ ਤੈਨੂੰ ਟੱਕਰ ਕੇ ਅੱਜ ਨਹੀਂ ਤੈਨੂੰ ਛੱਡਣਾ ਇੱਧਰ ਆ ਛੱਡਾਂ ਮੈਂ ਕੀ ਮੈਂ ਪ੍ਰੋਫੈਸਰ ਬਸ਼ਾਰਤ ਤਾਂ ਤੂੰ ਮੈਨੂੰ ਜਾਣਦੇ ਨਹੀਂ ਹੋ ਹੁਣ ਕੱਛਾਂ ਜੱਸ ਦੇਖਦੇ ਖਲੋਂਦੇ ਹੋ ਇੱਥੇ ਸੜਕਾਂ 'ਤੇ ਖੱਜਲ ਭਿਉਂਦੇ ਹੋ ਉਦੋਂ ਤੁਸੀਂ ਮੇਰੀ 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 ਕੋਈ ਕਲਾਸ ਨਹੀਂ ਸੀ ਪੜ੍ਹਦੇ ਪ੍ਰੋਫੈਸਰ ਬਸ਼ਾਰਤ ਮੇਰਾ ਸ਼ਗਿਰਦ ਕੋਈ ਤਾਂ ਅੱਗੇ ਵਧਿਆ ਨਾ ਪਰ ਨਾ ਮੇਰਾ ਸ਼ਗਿਰਦ ਅੱਠਵੀਂ 'ਚ ਨੱਸ ਗਿਆ ਕੋਈ ਦਸਵੀਂ 'ਚ ਭਗੌੜਾ ਹੋ ਗਿਆ ਪਰ ਨਲੈਕਾ ਤੂੰ ਅੱਧਾ ਦਿਨਾਂ ਪੜ੍ਹਿਆ ਸੀ ਨਸਲ 'ਚ ਅਸਲ ਗੱਲ ਇਹ ਅਤੇ ਧਿਆਨ ਨਾਲ ਭਗੌੜਾ ਉਹ ਜਿਵੇਂ ਪਹਿਲੂ ਹਾਂ ਉਵੇਂ ਤਾਂ ਨਹੀਂ ਹੋਣਾ ਹੈ ਉਹ ਯਾਦ ਹੀ ਜਦੋਂ ਮੈਂ ਤੈਨੂੰ ਕੰਨ ਫੜਾ ਕੇ ਤੇਰੇ 'ਤੇ ਇੱਟਾਂ ਰੱਖੀਆਂ ਸਨ ਕਿੱਥੇ ਲਗਾ ਫਿਰਨਾ ਉਹ ਨਲੈਕਾ ਉਦੋਂ ਤੂੰ ਚਾਰ ਜਮਾਤਾਂ ਪੜ੍ਹੀਆਂ ਹੁੰਦੀਆਂ ਅਤੇ ਹੁਣ ਖੱਜਲ ਤਾਂ ਨਾ ਹੁੰਦਾ ਬਾਜ਼ਾਰਾਂ ਹੀ ਖੱਜਲ ਹੁੰਦੇ ਹੈ ਪਛਾਤਾ ਹੀ ਕਿ ਨਹੀਂ ਮੈਂ ਤੁਹਾਡੇ ਪੜ੍ਹਿਆ ਹੀ ਉਹ ਮੈਂ ਪ੍ਰੋਫੈਸਰ ਬਸ਼ਾਰਤ ਆ ਖੋਤਿਆ ਸਾਰੀਆਂ ਰੀਲਾਂ ਸੀ ਘੁਮਾਈਆਂ ਅੱਛਾ ਮੈਨੂੰ ਇਹ ਦੱਸ ਕੋਹਦੇ ਛੱਡੋ ਕੋਹਦੇ ਛੱਡੋ ਕਰਨਾ ਕੀ ਭਾਜ ਕਰ ਨਲੈਕਾ ਤੈਨੂੰ ਉਦੋਂ ਮਨਾ ਕਰੀਦਾ ਪਾਨ ਨਾ ਖਾ ਪਾਨ ਅਜੇ ਤੱਕ ਤੂੰ ਖਾਣਾ ਓਏ ਖੋਤਿਆ ਪ੍ਰੋਫੈਸਰ ਓਏ ਅੱਬੂ ਕੀ ਕਰਦੇ ਹੁਣ ਇਹ ਦੱਸ ਅੱਬੂ ਕੀ ਕਰਦੇ ਜੀ ਖੋਦਾ ਹੋਵੇ ਇੰਨਾ ਲੀਲਾ ਹੈ ਇੰਨਾ ਲਾਹ ਰਾਜੇ ਹੋਣ ਉਹ ਨਲੈਕਾ ਸੁਣਾ ਕੀ ਕਰਨਾ ਹੁਣ ਚੜ੍ਹਨ ਚੜ੍ਹਨ ਖੋਤਾ ਨਾ ਹੋਵੇ ਤੇ ਸੱਚੀ ਮੁੱਚੀ ਨਹੀਂ ਪਛਾਣਿਆ ਜੇ ਤੂੰ ਮੇਰੀ ਇੱਕ ਵੀ ਜਮਾਤ ਬੰਦੇ ਦੇ ਪੁੱਤਰਾਂ ਕੋ ਬਹਿ ਕੇ ਪੜ੍ਹੀ ਹੁੰਦੀ ਤੇ ਖੋਤਿਆ ਪਛਾਣ ਲੈਂਦਾ ਨਾ ਉਹ ਮੈਂ ਤੇਰਾ ਟੀਚਰ ਅਰਸ਼ਦ ਇਕਬਾਲ ਸ਼ਾਦ ਪਛਾਣ ਨਲੈਕ ਨਾ ਹੋਵੇ ਤੇ ਨਲੈਕ ਨਾ ਮਾਰਾਂ ਇੱਕ ਉਦੋਂ ਤੈਨੂੰ ਮੈਂ ਕੰਨ ਫੜਾ ਕੇ ਦੋ ਵਾਰੀ ਇੱਟਾਂ ਰੱਖੀਆਂ ਤੇਰੇ ਉੱਤੇ ਆਪਣੇ ਟੀਚਰ ਨੂੰ ਨਹੀਂ ਪਛਾਣ ਲਿਆ ਖੋਤਾ ਨਾ ਹੋਵੇ ਤੇ ਆਰਾਮ ਫਿਰ ਆਰਾਮ ਫਿਰ ਮੈਂ ਤੇਰਾ ਉਸਤਾਦ ਹਾਂ ਬਦਤਮੀਜ਼ ਆਦਮੀ ਆਰਾਮ ਤੇ ਰਹੋ ਮੈਂ ਕਹਿ ਰਹਾ ਆਰਾਮ ਤੇ ਰਹੋ ਉਹ ਤੂੰ ਟੀਚਰ ਨੂੰ ਪਛਾਣ ਨਹੀਂ ਡਿਆ ਮੈਨੂੰ ਤੇ ਇਸ ਗੱਲ ਦਾ ਗੁੱਸਾ ਹੋਣ ਡਿਆ ਦੱਸੋ ਜੀ ਮੈਂ ਦਾ ਉਸਤਾਦ ਆ ਮੈਨੂੰ ਪਛਾਣ ਨਹੀਂ ਡਿਆ ਮੈਂ ਨਹੀਂ ਹਾਂ ਕੌਣ ਦੇ ਕਾਲਜ ਮੈਂ ਪੜ੍ਹਾਂ ਦੱਸ ਹਾਂ ਕਿੱਥੇ ਪੜ੍ਹਨਾ ਦੱਸ ਨਹੀਂ ਆਪ ਕੌਣ ਸੇ ਪੜ੍ਹਾਤੇ ਹੈਂ ਅੱਛਾ ਓਏ ਨਲੈਕ ਆਦਮੀ ਤੈਨੂੰ ਹੁਣ ਇੰਨਾ ਵੀ ਨਹੀਂ ਪਤਾ ਕਿ ਤੂੰ ਕਿੱਥੇ ਪੜ੍ਹਨਾ ਹੈ ਉਹ ਕਿੱਥੇ ਪੜ੍ਹਨਾ ਹੈ ਦੱਸ ਛੱਡ ਛੇੜੇ ਆਈ ਹੁਣ ਕਰਨਾ ਕੀ ਮੈਨੂੰ ਇਹ ਦੱਸਣਾ ਮੈਨੂੰ ਕੀ ਕਰਨਾ ਦਰਬਾਰ ਭਾਈ ਨਹੀਂ ਕੌਣ ਸੇ ਕਾਲਜ ਮੈਂ ਪੜ੍ਹਾਤੇ ਹੈਂ ਆਪ ਕਰਨਾ ਕੀ ਹੈ ਤੂੰ ਮੈਨੂੰ ਇਹ ਦੱਸ ਮੈਂ ਕੁਝ ਨਹੀਂ ਕਰਦਾ ਨਲੈਕਾ ਤਾਂ ਇਹਨੇ ਕੱਛਾਂ ਜੱਜ ਦਿੱਤੇ ਨਹੀਂ ਤੂੰ ਪੜ੍ਹਿਆ ਹੁੰਦਾ ਚਾਰ ਜਮਾਤਾਂ ਤੇ ਅੱਜ ਇੰਜ ਖੱਜਲ ਦੇ ਨਾਂ ਨਾ ਹੁੰਦਾ ਮੈਂ ਤੈਨੂੰ ਯਾਦ ਹੀ ਇੱਕ ਵਾਰੀ ਤੈਨੂੰ ਕੰਨ ਫੜਾ ਤੂੰ ਤੇ ਇੱਟਾਂ ਰੱਖੀਆਂ ਹਨ ਤੋ ਅੱਜ ਮੈਂ ਇੱਟਾਂ ਨਹੀਂ ਰੱਖਣਾ ਕੌਣ ਜੀ ਕੰਨ ਫੜ ਲੈ ਚੱਲ ਚੱਲ ਫੜ ਕਰ ਓਏ ਪ੍ਰੋਫੈਸਰ ਕੰਨ ਫੜ ਮੈਂ ਪੈਂਦਾ ਉਹ ਮੇਰੀ ਉਸਤਾਦ ਨੂੰ ਤੂੰ ਮਗਰ ਲਾਹ ਤਲਾ ਦਿੱਤੀ ਹੈ ਤੂੰ ਆਲੂ ਵੇਚਣ ਲੱਗ ਪਿਆ ਉਹ ਮੇਰੇ ਸ਼ਰੀਰ ਦਾ ਕੋਈ ਇੰਜੀਨੀਅਰ ਹੈ ਤੇ ਕੋਈ ਮੈਨੇਜਰ ਹੈ ਪਰ ਕੋਈ ਡਿਪਟੀ ਹੈ ਤੇ ਕੋਈ ਡੀਸੀ ਹੈ ਬੱਸ ਆ ਗਈ ਮੈਂ ਜਾ ਰਿਹਾ ਬੱਸ ਆ ਗਈ ਮੈਂ ਜਾ ਰਿਹਾ ਅੱਛਾ ਜੀ ਗੱਲ ਇਹ ਵੇ ਅਸੀਂ ਤੇ ਲੋਕਾਂ ਨੂੰ ਇਹੀ ਬਾਨੇ ਆ ਕਿ ਸਕੂਲੋਂ ਨੱਸੀ ਦਾ ਨਹੀਂ ਪੜੀਦਾ ਤੁਸੀਂ ਟੀਵੀ ਤੇ ਆ ਰਹੇ ਹੋ ਆਪਣਾ ਚੈਨਲ ਦੇ ਪ੍ਰੋਗਰਾਮ ਫੜੇ ਗਏ ਤੇ ਨਾਲ ਉਹ ਡਾਡੀਆਂ ਤਾਂ ਨਹੀਂ ਭਜੀਆਂ ਮਾਫ ਕਰ ਦੇਣਾ ਸਾਹਮਣੇ ਕੈਮਰਾ ਲੱਗਾ ਸਲਾਹ ਦਿਓ ਹੁਣ ਤਾਂ ਫਿਰ ਤੈਨੂੰ ਕੰਨ ਇੱਥੇ ਫੜਾਵਾਂ ਉੱਤੇ ਇੱਟਾਂ ਰੱਖਾਂ ਫਿਰ ਯਾਦ ਆਏਗਾ ਹੈਂ ਚੱਲਾਂ ਕਿੱਥੇ ਮੈਂ ਸਰ ਟਿਊਸ਼ਨ ਤੇ ਹੈਂ ਟਿਊਸ਼ਨ ਤੇ ਓਏ ਮੇਰਾ ਸ਼ਗਿਰਦ ਹੋ ਗਿਆ ਟਿਊਸ਼ਨ ਪੜ੍ਹਨਾ ਓਏ ਨਲੈਕਾ ਪ੍ਰੋਫੈਸਰ
ਪਛਾਣ ਲਿਆ ਕਿ ਨਹੀਂ ਪਛਾਣ ਖੋਤਾ ਨਾ ਹੋਵੇ ਤੇ ਇਹਨੇ ਮੇਰੀ ਇੱਕ ਵੀ ਜਮਾਤ ਪੜ੍ਹੀ ਹੁੰਦੀ ਅੱਜ ਮੈਨੂੰ ਪਛਾਣ ਲੈਂਦਾ ਕਢਾਈ ਦਾ ਕੰਮ ਨਾ ਕਰਦਾ ਉਤੋਂ ਪਾਨ ਵੇਖੋ ਇਹਨੂੰ ਉਦੋਂ ਵੀ ਮਨਾ ਕਰਦਾ ਹਾਂ ਪਾਨ ਨਾ ਖਾਇਆ ਕਰ ਪਾਨ ਖਾਂਦਾ ਖੋਤਾ ਗਧਿਆ ਓਏ ਪਾਨ ਖਾਣਾ ਕੋਈ ਚੰਗੀ ਗੱਲ ਏ ਇਹ ਜ਼ਹਿਰ ਏ ਪਾਨ ਨਹੀਂ ਖਾਣਾ ਅੱਛਾ ਓਏ ਛੱਡੋ ਸਕੂਲ ਟੀਚਰ ਨਾਲ ਬਦਤਮੀ ਵੀ ਨਹੀਂ ਕਰਨੀ ਮੈਂ ਤੇਰਾ ਉਸਤਾਦ ਹਾਂ ਖੋਤਿਆ ਧੱਕੇ ਦਾ ਉਸਤਾਦ ਗਧਾ ਨਾ ਹੋਵੇ ਤੇ ਨਹੀਂ ਹੱਥ ਕਿਉਂ ਨਾ ਲਾਵਾਂ ਉਦੋਂ ਮੈਂ ਇਹਨੂੰ ਕੰਨ ਫੜਾ ਕੁੱਤੇ ਤੇ ਦੋ ਇੱਟਾਂ ਰੱਖਦਾ ਹੁੰਦਾ ਸਾ ਸਰ ਜੀ ਅੱਜ ਮਾਫ਼ ਕਰ ਦਿਓ ਮੈਨੂੰ ਕੰਨ ਫੜਾਏ ਹੈ ਨੀ ਨਲਾਇਕ ਆਦਮੀ ਟੀਚਰ ਨੂੰ ਲੈ ਜਾ ਟੀਚਰ ਦੀ ਬਦਤਮੀਜ਼ੀ ਹੈ ਟੀਚਰ ਨੂੰ ਲੈ ਜਾ ਨਲਾਇਕਾਂ ਮਾਰਾਂ ਤੇਰੇ ਇੱਕ ਕੰਨਾਂ ਤੇ ਬੇਵਕੂਫ ਨਾ ਹੋਵੇ ਤੇ ਇਹ ਅੱਜ ਕੱਲ੍ਹ ਨੈੱਟ ਨੇ ਬੇੜਾ ਗਰਾ ਕੀਤਾ ਇਹਨਾਂ ਮੁੰਡਿਆਂ ਦਾ ਚੰਗਾ ਭਲਾ ਪੜ੍ਹਦਾ ਸੀ ਜਿਉਂ ਦਾ ਨੈੱਟ ਆਇਆ ਨਾ ਇਹ ਫੇਸਬੁੱਕ ਤੇ ਦੇਖਣਾ ਜਨਾਬ ਸਾਹਮਣੇ ਕੈਮਰਾ ਲੱਗਾ ਹੱਥ ਲਾ ਦਿਓ ਜੀ ਨਾਜ਼ਰੀਨ ਤੁਸੀਂ ਦੇਖਿਆ ਕਿ ਜਨਾਬ ਅੱਜ ਪ੍ਰੋਫੈਸਰ ਅਰਸ਼ਦ ਇਕਬਾਲ ਸ਼ਾਦ ਸਾਹਿਬ ਅਤੇ ਪ੍ਰੋਫੈਸਰ ਬਿਸ਼ਾਰਤ ਸਾਹਿਬ ਤੁਹਾਨੂੰ ਹਸਾਨ ਦੇ ਖਿਡਾਉਣ 'ਚ ਹੋ ਗਏ ਨੇ ਮਸਰੂਫ ਅਤੇ ਮਸਰੂਫ ਹੋਣ 'ਤੇ ਯਾਦ ਹੋਇਆ ਕਿ ਅਸਾਂ ਤਾਂ ਲੈਣੀ ਇੱਕ ਨਿੱਕੀ ਜਿਹੀ ਬ੍ਰੇਕ ਸੱਚੀ ਗੱਲ ਹੀ ਬੜਾ ਹੀ ਚਾਅ ਚੜੇ ਬਾਈ ਬੱਲੇ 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 ਬਾਈ ਇਹ ਮੇਰਾ ਸ਼ਾਗਿਰਦ ਮੈਂ ਸਮਝਦਾ ਵਾਂ ਕਿ ਸਾਰੇ ਸ਼ਾਗਿਰਦ ਮੇਰੇ ਇੰਜ ਦੇ ਹੋਏ ਹੋਣ ਅਤੇ ਮੈਨੂੰ ਬੜਾ ਚਾਅ ਚੜੇਗਾ ਇੱਕ ਬਾਤ ਫਿਰ ਤੁਹਾਡੀ ਖਿਦਮਤ 'ਚ ਹਾਜ਼ਰ ਹਾਂ ਨਾਜ਼ਰੀਨ ਆਓ ਫਿਰ ਵੇਖੀਏ ਕਿ ਅਸੀਂ ਕਿਸ ਤਰ੍ਹਾਂ ਲੋਕਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ ਔਰ ਤੁਹਾਨੂੰ ਹਸਾਨ ਦੀ ਅਤੇ ਇਹਦੇ ਨਾਲ ਹੀ ਜਨਾਬ ਦੇਖਦੇ ਹਾਂ ਪ੍ਰੋਗਰਾਮ ਦਾ ਬਾਕੀ ਹਿੱਸਾ ਖਾਦਾ ਕਿ ਨਹੀਂ ਪ੍ਰੋਫੈਸਰ ਅਰਸ਼ਦ ਇਕਬਾਲ ਸ਼ਾਦ ਕੰਨ ਫੜਾ ਕੇ ਜਦੋਂ ਮੈਂ ਦੋ ਵਾਰ ਇੱਟਾਂ ਰੱਖੀਆਂ ਤੂੰ ਆਖਿਆ ਕਿ ਸਰ ਜੀ ਮਾਫ਼ ਕਰ ਦਿਓ ਹੁਣ ਮੈਂ ਹੋਮਵਰਕ ਕਰਕੇ ਆਵਾਂਗਾ ਇਹ ਕੰਮ ਹੀ ਨਹੀਂ ਕੀਤਾ ਜਨਾਬ ਕਦੀ ਇਹ ਹਕੂਮਤ ਦਾ ਕੰਮ ਹੋ ਸਕਦਾ ਮਲੈਕੀ ਦਾ ਸਾਡਾ ਕੰਮ ਨਹੀਂ ਹੋ ਸਕਦਾ ਮੁੰਡਾ ਤੂੰ ਸਿਆਣਾ ਹੋ ਗਿਆ ਉਦੋਂ ਤਾਂ ਭਗੌੜਾ ਹੀ ਥਾ ਪਰ ਹੁਣ ਸਿਆਣਾ ਹੋ ਗਿਆ ਹਾਲਾਤ ਇਨਸਾਨ ਨੂੰ ਕਰ ਦਿੰਦੇ ਵੈਰੀ ਗੁੱਡ ਯਾਈ ਮੈਨੂੰ ਤੈਨੂੰ ਮਿਲ ਕੇ ਨਾ ਸੱਚੀ ਗੱਲ ਹੀ ਬੜਾ ਹੀ ਚਾਅ ਚੜੇ ਬਾਈ ਬੱਲੇ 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 ਬਾਈ ਇਹ ਮੇਰਾ ਸ਼ਾਗਿਰਦ ਮੈਂ ਸਮਝਦਾ ਵਾਂ ਕਿ ਸਾਰੇ ਸ਼ਾਗਿਰਦ ਮੇਰੇ ਇੰਜ ਦੇ ਹੋਏ ਹੁਣ ਤੇ ਮੈਨੂੰ ਬੜਾ ਚਾਅ ਚੜੇਗਾ ਕਾਲਜ ਕਿਹੜਾ ਜਨਾਬ ਇੱਥੇ ਐਫ ਸੀ ਵਿੱਚ ਠੀਕ ਹੈ ਸਰ ਨਲਾਇਕ ਆਦਮੀ ਹੋਰ ਕਿੱਥੇ ਮੇਰੀਆਂ ਆਦਤਾਂ ਤੇ ਉਹੀ ਨੇ ਪਰ ਰਹੀਆਂ ਤੇਰੀਆਂ ਵੀ ਹੋਈ ਪੋਤਾ ਜਿਹਾ ਨਾ ਹੋਵੇ ਤੇ ਮੈਨੂੰ ਮਿਲ ਆ ਕੇ ਕਿਸੇ ਲਈ ਠੀਕ ਹੈ ਤੇ ਮੇਰੀ ਨੂੰਹ ਨੂੰ ਮੇਰੇ ਬੱਚਿਆਂ ਨੂੰ ਭਤੀਜਿਆਂ ਨੂੰ ਸਲਾਮ ਦੇਣਾ ਹੀ ਸੁਣਾ ਹੁਣ ਅੱਬੂ ਕੀ ਕਰਦੇ ਨੀ ਉਹ ਨਲਾਇਕਾ ਤੂੰ ਕਿੱਥੇ ਪੜ੍ਹਦਾ ਰਿਹਾ ਦੱਸ ਮੈਨੂੰ ਤੈਨੂੰ ਆਖੇਗਾ ਅਨਪੜ੍ਹ ਮੈਂ ਤੈਨੂੰ ਨਹੀਂ ਜਾਣਦਾ ਮੈਂ ਇੱਥੇ ਤਾਂ ਹੈ ਹੀ ਨੀਗਾ ਹੁਣ ਤੂੰ ਅਨਪੜ੍ਹ ਆਦਮੀ ਦੇਖਣਾ ਇੱਥੇ ਬੱਸ ਸਟਾਪ ਤੇ ਬੈਠਾ ਹੈ ਉਦੋਂ ਤੂੰ ਜਮਾਤ ਦੇ ਪਿੱਛੇ ਜਾ ਕੇ ਐਂਡ ਤੇ ਪੈਂਦਾ ਹੈ ਮੈਂ ਆਉਂਦਾ ਹਾਂ ਅੱਗੇ ਆ ਜਾ ਤੂੰ ਹਮੇਸ਼ਾ ਪਿੱਛੇ ਬੈਠਾ ਹੈ ਓਏ ਓਏ ਉਦੋਂ ਵੀ ਨਲਾਇਕ ਸੀ ਅੱਜ ਵੀ ਨਲਾਇਕ ਹੈ ਮੈਂ ਤਾਂ ਕਿ ਗੱਡੀ ਛੱਡੀ ਲੈ ਲਈ ਹੋਵੇਗੀ ਹੈ ਗੱਡੀ ਅਸੀਂ ਕੀ ਕਰਨੀ ਹੈ ਚੱਲਿਆ ਚਾਰ ਜਮਾਤਾਂ ਪੜ੍ਹ ਲੈਂਦਾ
ਅੱਜ ਤੂੰ ਇੰਨੀ ਖੱਜਲ ਤੇ ਨਾ ਹੁੰਦਾ। ਪੜਿਆ ਮੈਂ 12 ਪੜਿਆ ਅੱਗੇ, ਪੜਿਆ ਮੈਂ 12 ਪੜਿਆ ਅੱਗੇ। 12 ਪੜ੍ਹ ਕੇ ਕਿਹੜਾ ਤੂੰ ਭਾਰ ਢਾ ਲਿਆ? 12 ਪੜੇ ਅੱਜ ਕੱਲ੍ਹ 12 ਦੀ ਕੀ ਵੈਲੀ ਹੋਈ? ਮੁਲਾਜ਼ਮਤ ਕਰਦਾ ਸਰਕਾਰੀ। ਕਿੱਥੇ ਕਰਨਾ ਹੈ? ਹਾਈ ਕੋਰਟ ਦੇ ਵਿੱਚ। ਉਹ ਬੱਲੇ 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 ਉੱਠ ਫਿਰ ਤਾਂ ਬਿਸਮਿਲ੍ਲਾਹ। ਵਾਹ ਮੇਰਾ ਸ਼ਗਿਰਦ, ਮਾਸ਼ਾਅੱਲਾ ਮਾਸ਼ਾਅੱਲਾ ਮੇਰਾ ਸ਼ਗਿਰਦ ਭਾਈ, ਵਾਹ ਬੱਲੇ ਬੱਲੇ ਭਾਈ। ਭਾਈ ਸ਼ਗਿਰਦ ਹੋਵੇ ਤੇ ਇਹੋ ਜਿਹਾ ਲਾਇਕ ਹੋਵੇ, ਉਹ ਮੈਨੂੰ ਹੀ ਕਹਿੰਦੇ ਯਕੀਨ ਨਹੀਂ ਰਹੀ। ਚੰਗੀ ਗੱਲ ਆ ਹੈਂ, ਉਹ ਮੈਨੂੰ ਹੀ ਕਰਦੇ ਇਹ ਯਕੀਨ ਨਹੀਂ ਕਿ ਤੂੰ ਹਾਈ ਕੋਰਟ ਸਫਾਰਿਸ਼ ਨਾਲ ਨਹੀਂ ਹੋਇਆ ਕਿਧਰੇ। ਪੈਸੇ ਦੇ ਕੇ ਹੋਇਆ, ਪੈਸੇ ਦੇ ਕੇ ਹੋਇਆ, ਪੈਸੇ ਦੇ ਕੇ ਹੋਇਆ। ਮੈਰਿਟ ਤੇ ਕੀ ਹੋਣੀ ਯਾਰ, ਮੈਰਿਟ ਹੋਣੀ ਆ, ਮੈਨੂੰ ਇਹ ਦੱਸ। ਮੈਰਿਟ ਤੇ ਪਰਚੀ ਹੁੰਦੀ ਹੈ ਕਿ ਇਸ ਵਕਤ ਹੈ? ਮੈਰਿਟ ਤੇ ਪਰਚੀ ਹੁੰਦੀ ਹੈ। ਅਸੀਂ ਤੇ ਲੋਕਾਂ ਨੂੰ ਇਹ ਜਾਣਦੇ ਆ ਕਿ ਕਲਾਸਾਂ 'ਚ ਨੱਸਣਾ ਨਹੀਂ, ਸਟੂਡੈਂਟਾਂ ਨੂੰ ਦੱਸਦੇ ਆ ਪਏ ਪੜੋਗੇ ਤੇ ਕੁਝ ਬਣੋਗੇ। ਤੁਸੀਂ ਆ ਰਹੇ ਹੋ ਟੀਵੀ ਤੇ, ਆਪਣਾ ਚੈਨਲ ਤੇ ਪੜਨ ਦਾ ਫਾਇਦਾ ਹੀ ਕੋਈ ਨਹੀਂਗਾ। ਅੱਛਾ, ਕੰਮ ਕਰੋ ਕੋਈ ਕਰਨ ਵਾਲਾ। ਆਪਣਾ ਚੈਨਲ ਤੇ ਪ੍ਰੋਗਰਾਮ ਫੜੇਗਾ ਤੇ ਨਾਮ ਉਹ ਸਾਹਮਣੇ ਚੈਨਲ ਹੋਣਾ। ਉਹ ਪਤਾ ਲੱਗਦਾ ਅੱਛਾ ਕਾਕਾ ਸਹੀ ਪੁੱਛੇ ਨਾ, ਜੇ ਤੂੰ ਮੈਨੂੰ ਨਹੀਂ ਨਾ ਪਛਾਤਾ ਤੇ ਮੇਰੇ ਵੀ ਦਿਮਾਗ 'ਚ ਉਹਨਾਂ ਤੇਰਾ ਨਾਂ ਉਤਰ ਗਿਆ। ਕੀ ਨਾਂ ਤੇਰਾ? ਖਾਦਮ ਹੁਸੈਨ। ਓਏ ਇਹ ਖਾਦਮ, ਇਹ ਤਾਂ ਨਹੀਂ ਤੇਰੇ ਵਜ਼ੀਰੇ ਦਾ ਪੰਜਾਬ ਵਾਲਾ ਖਾਦਮ, ਤੂੰ ਉਹ ਖਾਦਮ ਤਾਂ ਨਹੀਂ ਤੇਰਾ ਬਣ ਗਿਆ? ਖਿਦਮਤ ਕਰਨ ਵਾਲੇ ਖਾਦਮ ਜੀ, ਖਿਦਮਤ ਕਰਨ ਵਾਲੇ ਖਾਦਮ। ਵਾਹ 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 ਭਾਈ, ਮੈਂ ਤੇ ਇਹ ਹੀ ਆਖਾਂਗਾ ਹਰ ਬੰਦੇ ਨੂੰ ਕਿ ਤੇਰੇ ਵਰਗਾ ਹੀ ਹਰ ਬੰਦਾ ਹੋ ਜਾਏ, ਖਿਦਮਤ ਕਰੇ, ਖਾਦਮ ਬਣ ਕੇ। ਚਾਹੇ ਠੰਡਾ ਵਗੈਰਾ ਜਨਾਬ, ਹੁਣ ਤੂੰ ਮੇਰੇ ਕੋਲ ਆਏਗਾ ਤਾਂ ਪੀਏਗਾ ਨਾ ਫਿਰ ਆ ਕੇ, ਹੈਂ? ਆ ਮੇਰੇ ਕੋਲ ਕਾਲਜ ਕਿਸੇ ਲਈ। ਚੰਗਾ ਫਿਰ, ਰੱਬ ਰੱਖਾ। ਅਰਸ਼ਦ ਇਕਬਾਲ ਸਾਹਿਬ, ਅਰਸ਼ਦ ਇਕਬਾਲ ਸ਼ਾਦ। ਉਹ ਨਲੈਕਾ, ਅਰਸ਼ਾਦ ਨਹੀਂ, ਅਰਸ਼ਦ ਇਕਬਾਲ ਸ਼ਾਦ। ਹਾਂ ਫਿਰ ਦੱਸ ਇੱਕ ਵਾਰੀ, ਅਰਸ਼ਦ ਇਕਬਾਲ ਸ਼ਾਦ ਤੇ ਨੰਬਰ ਵੀ ਲਿਖ ਲੈ, 0333 43 22 916। ਤੇ ਤੂੰ ਕਾਕਾ ਮੈਨੂੰ ਆ ਕੇ ਮਿਲ ਤੇ ਅੱਗੋਂ ਵੀ ਪੜ੍ਹਨਾ ਸ਼ੁਰੂ ਕਰਨਾ, ਤੂੰ ਤਰੱਕੀ ਕਰ, ਠੀਕ ਹੈ? ਮੈਂ ਤੇ ਹਰ ਬੰਦੇ ਨਾਲ ਨਾ ਤਰੱਕੀ ਕਰੋ, ਪਰ ਕੋਈ ਨਹੀਂ ਮੇਰੀ ਮਨ ਦਾ ਸੁਣਦਾ। ਲੋਕ ਸਮਝਦੇ ਨਾ ਕਿ ਮੈਂ ਉਹਦੇ ਮਾਹੌਲ ਕਰਨਾ, ਮੇਰੀ ਤੇ ਆਦਤ ਹੈ ਮਾਹੌਲ ਕਰਨ ਦੀ, ਨਾਲ ਪੈਗਾਮ ਦੇਣ ਦੀ। ਤੇ ਮੈਨੂੰ ਮਾਫ਼ ਕਰ ਦੇਣਾ ਉਹਨਾਂ ਦਾ ਵਾਸਤਾ, ਤੁਸੀਂ ਟੀਵੀ ਤੇ ਆ ਰਹੇ ਹੋ ਜਨਾਬ, ਕੋਈ ਗੱਲ ਨਹੀਂ, ਆਪਣਾ ਚੈਨਲ ਦੇ ਪ੍ਰੋਗਰਾਮ ਫੜੇ ਕੇ ਤੇ ਨਾਲ ਉਹ ਗੱਡੀ 'ਚ ਕੈਮਰਾ ਲੱਗਿਆ, ਆਓ ਹੱਥ ਲਾ ਦਿਓ। ਮੈਨੂੰ ਪਛਾਣ ਕਿਵੇਂ ਸਕਦਾ ਹੈ ਜਦੋਂ ਜਮਾਤ ਸਭ ਤੋਂ ਪਿੱਛੇ ਬਹਿੰਦਾ ਹੈ ਤੇ ਸਕੂਲੋਂ ਭਗੌੜਾ ਹੋ ਜਾਂਦਾ ਹੈ? ਸਕੂਲੋਂ ਜੇ ਤੂੰ ਨੱਸਦਾ ਹੁੰਦਾ ਹੈ ਜਦੋਂ ਤੇ ਮੈਨੂੰ ਆਂਦਾ ਮੈਂ ਸਰ ਜੀ ਮੇਰੀ ਹਾਜ਼ਰੀ ਲਾ ਦਿਓ, ਤੇਰੀ ਹਾਜ਼ਰੀ ਲਾ ਛੱਡਦਾ ਸਾਂ। ਹੈਂ ਕਿਹੜੇ ਪੜ੍ਹਦਾ ਰਿਹਾ? ਮੈਨੂੰ ਲਾਵਾਂ ਜੁੱਤੀ, ਲਾਵਾਂ ਜੁੱਤੀ, ਮੈਂ ਹੁਣ ਤੇਰਾ ਤੇਰੇ ਜੁੱਤੀ ਲਾ ਕੇ ਨੰਗੀ ਪੈਰੀ ਜਾਵਾਂ, ਖੋਤਾ ਨਾ ਹੋਵੇ ਤੇ। ਕਹਿੰਦਾ ਲਾ ਦਿਓ। ਅੱਛਾ ਗੱਲ ਪਤਾ ਕੀ ਹੈ, ਸਕੂਲੋਂ ਭਗੌੜਿਆ ਤੂੰ ਹੁੰਦਾ ਹੈ ਤਾਂ ਤੈਨੂੰ ਨਾ ਹੁਣ ਯਾਦ ਨਹੀਂ ਆ ਰਿਹਾ। ਓਏ ਮੈਨੂੰ ਭਾਣ ਕਹਿਣ ਡੇ ਹੈ, ਉਹ ਮੈਂ ਤੇਰੇ ਪਿਓ ਦੀ ਉਮਰ ਦਾ, ਮੈਨੂੰ ਭਾਣ ਕਹਿਣ ਡੇ ਹੈ, ਤੈਨੂੰ ਚਿੱਟੇ ਨਜ਼ਰ ਨਹੀਂ ਆਉਂਦੇ ਖੋਤਿਆ? ਅੱਛਾ ਗੱਲ ਕੀ ਹੈ, ਗੱਲ ਇਹ ਕਿ ਮੈਂ ਤੇ ਲੋਕਾਂ ਨੂੰ ਆਹਨਾ ਕਿ ਮਾਂ ਪਿਓ ਦੇ ਪੈਸੇ ਜ਼ਾਇਆ ਨਹੀਂ ਕਰਨੇ, ਧਿਆਨ ਨਾਲ ਪੜ੍ਹਨਾ, ਸਕੂਲੋਂ ਭਗੌੜਿਆ ਨਹੀਂ ਹੋਣਾ। ਅੱਜ ਕੱਲ੍ਹ ਦੇ ਮੁੰਡੇ ਜਿਹੜੇ ਨੇ ਇਹਨਾਂ ਦਾ ਨੈੱਟ ਵੱਲ ਧਿਆਨ ਹੈ, ਫੇਸਬੁੱਕ ਵੱਲ ਧਿਆਨ ਹੈ, ਪੜ੍ਹਾਈ ਵੱਲ ਧਿਆਨ ਹੀ ਕੋਈ ਨਹੀਂ ਖੋਤਿਆਂ ਦਾ, ਪੜ੍ਹਾਈ ਵੱਲ ਧਿਆਨ ਹੀ ਕੋਈ ਨਹੀਂ ਖੋਤਿਆਂ ਦਾ, ਪੜ੍ਹਾਈ ਵੱਲ ਧਿਆਨ ਹੀ ਕੋਈ ਨਹੀਂ ਖੋਤਿਆਂ ਦਾ। ਜੀ ਨਾਜ਼ਰੀਨ, ਤੁਸੀਂ ਦੇਖਿਆ ਕਿ ਜਨਾਬ ਅੱਜ ਪ੍ਰੋਫੈਸਰ ਅਰਸ਼ਦ ਇਕਬਾਲ ਸ਼ਾਦ ਸਾਹਿਬ ਅਤੇ ਪ੍ਰੋਫੈਸਰ ਬਿਸ਼ਾਰਤ ਸਾਹਿਬ ਤੁਹਾਨੂੰ ਹਸਾਨ ਦੇ ਖਿਡਾਉਣ 'ਚ ਹੋ ਗਏ ਨੇ ਮਸਰੂਫ, ਅਤੇ ਮਸਰੂਫ ਹੋਣ 'ਤੇ ਯਾਦ ਹੋਇਆ ਕਿ ਅਸਾਂ ਤਾਂ ਲੈਣੀ ਇੱਕ ਨਿੱਕੀ ਜਿਹੀ ਬ੍ਰੇਕ। ਮੈਂ ਤੁਹਾਡੇ ਤੋਂ ਵੱਡਾ, ਤੁਹਾਨੂੰ ਜਾਣਦਾ ਹੀ ਨਹੀਂ, ਮੈਂ ਤੁਹਾਡੇ ਤੋਂ ਵੱਡਾ, ਉਮਰ ਤੋਂ ਵੱਡਾ। ਓਏ ਉਮਰ ਤੋਂ ਵੱਡਾ ਤਾਂ ਉਸਤਾਦ ਛੋਟੇ ਨਹੀਂ ਹੁੰਦੇ ਹੈਂ? ਪਛਾਣਿਆ ਨਹੀਂ। ਓਏ ਪ੍ਰੋਫੈਸਰ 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 ਨੌਨ ਨੂੰ ਕਿਵੇਂ ਪਛਾਣਨਾ ਹੈ? ਪੜੇ ਗਏ ਪੜੇ ਗਏ ਪਰ ਇੱਕ ਬਾਤ ਫਿਰ ਤੁਹਾਡੀ ਖਿਦਮਤ ਵਿੱਚ ਹਾਜ਼ਰ ਆ। ਨਾਜ਼ਰੀਨ ਆਓ ਫਿਰ ਵੇਖੀਏ ਕਿ ਅਸੀਂ ਕਿਸ ਤਰ੍ਹਾਂ ਲੋਕਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ ਔਰ ਤੁਹਾਨੂੰ ਹਸਾਨ ਦੀ, ਅਤੇ ਇਹਦੇ ਨਾਲ ਹੀ ਜਨਾਬ ਦੇਖਦੇ ਹਾਂ ਪ੍ਰੋਗਰਾਮ ਦਾ ਬਾਕੀ ਹਿੱਸਾ। ਇੱਧਰ ਆ, ਇੱਧਰ ਆ, ਇੱਧਰ ਆ। ਜਮਾਤ ਜੇ ਸਭ ਤੋਂ ਪਿੱਛੇ ਬਹਿਣ ਵਾਲਾ ਸਟੂਡੈਂਟ ਹੈ, ਕੰਨ ਫੜਾ ਕੇ 20 ਵਾਰੀ ਤੇਰੇ 'ਤੇ ਇੱਟਾਂ ਰੱਖੀਆਂ, ਉਦੋਂ ਆਉਂਦਾ ਸਰ ਜੀ ਮਾਫ਼ ਕਰ ਦਿਓ ਹੋਮਵਰਕ ਕਰਕੇ ਆਵਾਂਗਾ। ਅੱਜ ਅੱਜ ਤੂੰ ਪਛਾਣਦਾ ਨਹੀਂ ਪਿਆ ਗਧਿਆ। ਅੰਬੂ ਦਾ ਕੀ ਹਾਲ ਹੈ? ਕੋਈ ਬਣ ਗਿਆ ਕੁਝ ਕਿ ਨਹੀਂ, ਕੀ ਕਰਨਾ?
ਰੋਡ ਗਾਲਾਂ ਖਾਣਾ ਆਵਾਮ ਕੋਲੋਂ ਬੰਦ ਤੂੰ ਹੀ ਕਰਨਾ ਤੂੰ ਤੂੰ ਆਰਡਰ ਮੇਰੀ ਅਜੇ ਵੀ ਨੀ ਬਿਠਾਤਾ ਗਾਲਾਂ ਜਿੱਤੀ ਹੈ ਅੱਛਾ ਗੱਲ ਸੁਣ ਇੱਧਰ ਹੋ ਨਾ ਹੁੰਦਾ ਤੂੰ ਪਕੌੜਾ ਸਹਿ ਬਾਪ ਦਾ ਜੀ ਕਿਵੇਂ ਆ ਗਿਆ ਇਹ ਮੈਨੂੰ ਸਮਝ ਲੱਗੀ ਨਲਾਇਕ ਆਦਮੀ ਸੀ ਸਕੂਲੋਂ ਭੱਜ ਜਾਂਦਾ ਸੀ ਪਿਛਲੀ ਲੈਨ ਜਾ ਕੇ ਬਹਿੰਦਾ ਹੁੰਦਾ ਸੀ ਇਹਨੂੰ ਆਖੀਦਾ ਸੀ ਅੱਗੇ ਪਾਓ ਆਖੇ ਚੱਕ ਪਾ ਨਲਾਇਕਾ ਹੁਣ ਅਸੀਂ ਯਾਰ ਹਾਂ ਹੁਣ ਮੈਂ ਤੇਰਾ ਉਸਤਾਦ ਭੁੱਲ ਜਾ ਤੂੰ ਮੈਨੂੰ ਸਮਝ ਲੈ ਆਪਣਾ ਚੈਨਲ ਪ੍ਰੋਗਰਾਮ ਫੜੇ ਕੇ ਨਾਲ ਸਾਹਮਣੇ ਕੈਮਰਾ ਲੱਗਿਆ ਹੱਥ ਲਾ ਦੇ ਇੱਧਰ ਆ ਨਾ ਕੀ ਹਾਲ ਹੀ ਹੈ ਅਰਸ਼ਦ ਇਕਬਾਲ ਸ਼ਾਦ ਮੇਰਾ ਨਾਂ ਹੈ ਅਰਸ਼ਦ ਇਕਬਾਲ ਸ਼ਾਦ ਪਛਾਣ ਮੈਨੂੰ ਉਹ ਮੈਂ ਤੈਨੂੰ ਸਕੂਲੇ ਪੜ੍ਹਾਉਂਦਾ ਰਿਹਾ ਗਦਿਆ ਕਿਹੜੇ ਸਕੂਲੇ ਕਿੱਥੇ ਪੜ੍ਹਦੇ ਰਹੇ ਦੱਸ ਮੈਨੂੰ ਕਿੱਥੇ ਪੜ੍ਹਦੇ ਰਹੇ ਤੁਸੀਂ ਦੱਸੋ ਮੈਨੂੰ ਪੜ੍ਹਾਉਂਦੇ ਰਹੇ ਹੋ ਅੱਛਾ ਨਲਾਇਕ ਆਦਮੀ ਹੁਣ ਇਹਨੂੰ ਇਹ ਵੀ ਨਹੀਂ ਪਤਾ ਕਿ ਪੜ੍ਹਦਾ ਕਿੱਥੇ ਰਿਹਾ ਅੱਛਾ ਇਹਦਾ ਮਤਲਬ ਇਹ ਕਿ ਤੂੰ ਬਲਕਿ ਹਰ ਕਲਾਸ ਮੇਰੀ ਭਗੌੜਾ ਹੀ ਰਿਹਾ ਤੂੰ ਇੱਕ ਕਲਾਸ ਵੀ ਮੇਰੀ ਬੰਦੇ ਦੇ ਪੁੱਤਰਾਂ ਭਗੌੜਾ ਨਹੀਂ ਰਿਹਾ ਮੇਰੀ ਫਸਟ ਡਿਵੀਜ਼ਨ ਆਉਂਦੀਆਂ ਨੇ ਭਗੌੜਾ ਕਿੱਥੋਂ ਰਿਹਾ ਮੈਂ ਅੱਛਾ ਹੁਣ ਕਰਨਾ ਕੀ ਮੈਨੂੰ ਇਹ ਦੱਸ ਪਤਾ ਲੱਗ ਜਾਂਦਾ ਨਾ ਕਿਆ ਤੁਸੀਂ ਕਰਨਾ ਪਿਆ ਮੇਰਾ ਸ਼ੁਰੂ ਹੋ ਗਿਆ ਮਾਰਾ ਕਰਦੀ ਲਾਵਾਂ ਜੁੱਤੀ ਲਾਵਾਂ ਜੁੱਤੀ ਜੁੱਤੀ ਲਾਵਾਂ ਹਾਂ ਬਾਈ ਕਾਕਾ ਉਹ ਕੀ ਹਾਲ ਹੀ ਪਛਾਤਾ ਨਹੀਂ ਹੂੰ ਉਦੋਂ ਪੜ੍ਹ ਲੈਂਦੋ ਚਾਰ ਜਮਾਤਾਂ ਸਹੀ ਤੇ ਅੱਜ ਇੰਜ ਖੱਜਲ ਤੇ ਨਾ ਹੁੰਦੋ ਇੱਕ ਵੀ ਕਲਾਸ ਤੋਂ ਮੇਰੀ ਪੜ੍ਹੀ ਹੁੰਦੀ ਤੇ ਮੈਨੂੰ ਤੂੰ ਅੱਜ ਪਛਾਣ ਨਹੀਂ ਤਾਂ ਨਲਾਇਕ ਨਾ ਹੋਵੇ ਤੇ ਖੋਤਾ ਜਿਹਾ ਇੱਧਰ ਵੇਖ ਉਹ ਮੈਂ ਤੇਰਾ ਉਸਤਾਦ ਮੈਂ ਤੈਨੂੰ ਜਾਣਦਾ ਹੀ ਤੂੰ ਜਾਣੇ ਕਿਵੇਂ ਤੂੰ ਮੇਰੀ ਇੱਕ ਵੀ ਜਮਾਤ ਜਿਹੜੀ ਬੰਦੇ ਦੇ ਪੁੱਤਰਾਂ ਨੂੰ ਨਹੀਂ ਪੜ੍ਹੀ ਤੇ ਜੇ ਤੂੰ ਪੜ੍ਹੀ ਹੁੰਦੀ ਤਾਂ ਅੱਜ ਖੱਜਲ ਨਾ ਹੁੰਦੋ ਇੱਧਰ ਆ ਥੱਲੇ ਓਏ ਥੱਲੇ ਓਏ ਉਹ ਖੋਤਿਆ ਅੱਛਾ ਓਏ ਗੱਲ ਸੁਣਨਾ ਨਲਾਇਕ ਆਦਮੀ ਤੇ ਰੋ ਹੁਣ ਪੜ੍ਹ ਲੈ ਕੇ ਨਹੀਂ ਓਏ ਖੋਤਿਆ ਤੈਨੂੰ ਉਦੋਂ ਆਉਂਦਾ ਹਾਂ ਪੜ੍ਹ ਲੈ ਮੈਂ ਲਾਵਾਂ ਕਿੱਥੀ ਉਹ ਮੈਂ ਜਾਵਾਂ ਕਿੱਥੇ ਮੈਂ ਇਹਦਾ ਉਸਤਾਦ ਹਾਂ ਇਹ ਕੌਣ ਹੀ ਓਏ ਇਹ ਜਦ ਤੱਕ ਕੌਣ ਨਹੀਂ ਖੋਤਿਆ ਕੋ ਧੱਕੇ ਮਾਰ ਰਹੇ ਟੀਚਰਾਂ ਨੂੰ ਕਿਹੜੇ ਸਕੂਲੇ ਪੜ੍ਹਿਆ ਓਏ ਨਲਾਇਕਾ ਤੂੰ ਹੁਣ ਪਰ ਤੂੰ ਪੜ੍ਹਿਆ ਨਹੀਂ ਖੋਤਿਆ ਖੋਤਾ ਨਾ ਹੋਵੇ ਤੇ ਬੇਵਕੂਫ ਸਕੂਲ ਪੜ੍ਹੇ ਨਹੀਂ ਹੈ ਯਾਰ ਇਹਨੇ ਮੇਰਾ ਇੱਕ ਪੀਰੀਅਡ ਨਹੀਂ ਪੜ੍ਹਿਆ ਇਹ ਦੌੜ ਜਾਂਦਾ ਸੀ ਸਕੂਲੋਂ ਫੁੱਟ ਜਾਂਦਾ ਸੀ ਤੇ ਅੱਜ ਇਹ ਮੁਲਾਜ਼ਮਤ ਕਰਦਾ ਫਿਰ ਟਕੇ ਟਕੇ ਦੀ ਯਾਰ ਸਕੂਲ ਚ ਪੜ੍ਹੇ ਨਹੀਂ ਕੀ ਹੋ ਗਿਆ ਤੈਨੂੰ ਆਬੂ ਮੈਨੂੰ ਆ ਕੇ ਕਹਿੰਦਾ ਇਹ ਬੱਚੇ ਨੂੰ ਪੜ੍ਹਾਓ ਅੱਛਾ ਆਬੂ ਦਾ ਕੀ ਹਾਲ ਆਬੂ ਦਾ ਕੀ ਹਾਲ ਯਾਰ ਅਸੀਂ ਕਿਧਰ ਰਹਿੰਦੇ ਤੈਨੂੰ ਪਤਾ ਹੈ ਮੋਆ ਫੇਰੇ ਤੇ ਗਿਆ ਨਾ ਤੂੰ ਫੇਰ ਆਇਆ ਨਾ ਆ ਤਾਂ ਉਧਰ ਹੀ ਮੈਂ ਗਦਾ ਨਾ ਹੋਵੇ ਤੇ ਖੋਤਾ ਜਿਹਾ ਓਏ ਇੱਕ ਮਿੰਟ ਗੱਲ ਚ ਸੁਣ ਕਰਨਾ ਕੀ ਪਿਆ ਤੁਹਾਨੂੰ ਮੈਂ ਪਾਸੀ ਦੱਸਣਾ ਪਿਆ ਕੀ MBA ਕਰਨਾ ਪਿਆ ਬੱਲੇ ਬੱਲੇ ਮੇਰਾ ਸਕਿੱਲ ਹੈ ਬਈ ਲੈ ਕੋ ਦੇ ਵਾਹ ਜੀ ਵਾਹ ਬੱਲੇ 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 ਨਹੀਂ ਬਈ ਮੇਰਾ ਸ਼ਗਿਰਦ ਹੋਵੇ ਤੇ ਨਲਾਇਕ ਹੋਵੇ ਤੁਹਾਡਾ ਮੁੰਡਾ ਵੀ ਪੜਦਾ ਰਹਾ ਤੁਸੀਂ ਅੱਗੇ ਨਿਕਲ ਜਾਓ ਮੇਰੀ ਗੱਲ ਸੁਣੋ ਮੋਲ ਕਿਤਾਬ ਅੰਨਾ ਨੂੰ ਮੈਂ ਕਰਨੀ ਨੀ ਮੇਰੀ ਇੱਜ਼ਤ ਮੈਂ ਤੇਰੇ ਪਿਓ ਦਾ ਆਣੀ ਹੈ ਲਾਵਾਂ ਜੁੱਤੀ ਪਿਓ ਦੇ ਆਣੀ ਮੇਰੇ ਜੁੱਤੀ ਲਾਵਾਂ
ਜੀ ਨਾਜ਼ਰੀਨ, ਤੁਸੀਂ ਵੇਖ ਰਹੇ ਹੋ ਕਿ ਇਹ ਮਾਸਟਰ ਸਾਹਿਬ ਹਰ ਬੰਦੇ ਨੂੰ ਇਹ ਕਹੀ ਜਾ ਰਹੇ ਨੇ ਕਿ ਉੱਲੂ ਦੇ ਕੰਨਾਂ ਉਹ ਵੇਲਾ ਭੁੱਲ ਗਿਆ ਜਦੋਂ ਮੈਂ ਤੈਨੂੰ ਕੰਨ ਫੜਾ ਕੇ ਦੋ ਇੱਟਾਂ ਤੇਰੇ 'ਤੇ ਰੱਖਦਾ ਸਾਂ। ਇਸ ਗੱਲ ਦੀ ਕੋਈ ਸਮਝ ਨਹੀਂ ਆ ਰਹੀ, ਅਤੇ ਸਮਝ ਇਹ ਵੀ ਨਹੀਂ ਆ ਰਹੀ ਕਿ ਐਡੀ ਛੇਤੀ ਬ੍ਰੇਕ ਕਿਉਂ ਆ ਜਾਂਦੀ ਹੈ। ਕਿ ਅਸਾਂ ਲੈਣੀ ਇੱਕ ਨਿੱਕੀ ਜਿਹੀ ਬ੍ਰੇਕ। ਟੀਚਰ ਨੂੰ ਇੰਨੀ ਬੋਲਣਾ ਤੇਰਾ ਟੀਚਰ, ਮੈਂ ਤੇਰਾ ਟੀਚਰ ਪਛਾਣਦਾ ਹੀ ਕਿ ਨਹੀਂ ਯਾਰ? ਉਹ ਕਿਹੜੇ ਟੀਚਰ ਹੈਗੇ ਤੁਸੀਂ? ਮੈਂ ਤੁਹਾਨੂੰ ਨਹੀਂ ਜਾਣਦਾ ਹੈਗਾ ਤੁਹਾਨੂੰ। ਰਿਕ ਤੋਂ ਬਾਅਦ ਫਿਰ ਤੁਹਾਡੀ ਖਿਦਮਤ ਵਿੱਚ ਹਾਜ਼ਰ ਹਾਂ। ਨਾਜ਼ਰੀਨ, ਆਓ ਫਿਰ ਵੇਖੀਏ ਇਹ ਜਿਹੜੇ ਆਪਣੇ ਵੱਲੋਂ ਮਾਸਟਰ ਅਤੇ ਪ੍ਰੋਫੈਸਰ ਬਸ਼ਾਰਤ ਸਾਹਿਬ ਅਤੇ ਅਰਸ਼ਦ ਇਕਬਾਲ ਸਾਹਿਬ ਬਣੇ ਨੇ, ਇਹਨਾਂ ਨੇ ਕਿਹਨੂੰ ਕਿੱਥੇ ਅਤੇ ਕਿਸ ਤਰ੍ਹਾਂ ਪੜ੍ਹਾਇਆ, ਇਹ ਵੇਖਾਂਗੇ ਅਸੀਂ ਪ੍ਰੋਗਰਾਮ ਦੇ ਬਾਕੀ ਹਿੱਸੇ। ਪੜਿਆ ਕਰੋ ਧਿਆਨ ਨਾਲ, ਤੁਹਾਡਾ ਪਿਆਰਾ ਜਿਹਾ ਮਜ਼ਾਕ ਕਰ ਰਹੇ, ਤੁਸੀਂ ਟੀਵੀ ਤੇ ਆ ਰਹੇ ਹੋ, ਆਪਣਾ ਚੈਨਲ ਪ੍ਰੋਗਰਾਮ ਫੜੇ ਕੇ ਨਾਲ ਸਾਹਮਣੇ ਦੁਕਾਨ ਇਹ ਕੈਮਰਾ ਲੱਗਾ, ਉਹ ਕੈਮਰਾ ਲੱਗਾ, ਹੱਥ ਲਾ ਦੇ। ਟੀਚਰ ਨੂੰ ਪ੍ਰੋਫੈਸਰ ਬਸ਼ਾਰਤ ਪੜ੍ਹੇ ਗਏ, ਕਲਾਸ ਪਿੱਛੇ ਪੈਂਦੇ ਤਾਂ ਪੜ੍ਹੇ ਗਏ, ਪੜ੍ਹਦੇ ਕਿਉਂ ਨਹੀਂ ਹੋਏ? ਤੁਹਾਨੂੰ ਉਦੋਂ ਵੀ ਆਉਂਦਾ ਪੜ੍ਹੋ, ਡੰਡਾ ਕੋਲ ਨਹੀਂ ਜੇ ਕੋਲ ਯਾਰ, ਮੇਰੇ ਸ਼ਗਿਰਦ ਕਰਦੇ ਕੀ ਨੇ ਪਏ? ਉਹ ਪਛਾਤੋ ਮੈਨੂੰ, ਹੋਏ ਮੈਨੂੰ ਪਛਾਣਿਆ ਨਹੀਂ ਜੇ? ਤੈਨੂੰ ਮੈਂ ਉਦੋਂ ਆਉਂਦਾ ਹਾਂ ਪੜ੍ਹ ਲੈ, ਤੈਨੂੰ ਮੈਂ ਉਦੋਂ ਆਉਂਦਾ ਹਾਂ ਪੜ੍ਹ ਲੈ, ਨਲਾਇਕਾ ਪੜ੍ਹਿਆ ਕੇ ਆਉਣੀ ਹੂੰ ਹੈਂ? ਉਦੋਂ ਤੂੰ ਪੜ੍ਹਿਆ ਹੁੰਦਾ ਅਤੇ ਅੱਜ ਇੱਥੇ ਖੱਜਲ ਨਾ ਹੁੰਦਾ ਬੱਸ ਸਟਾਪਾਂ 'ਤੇ, ਅੱਜ ਤੇਰੇ ਕੋਲ ਆਪਣੀ ਗੱਡੀ ਹੁੰਦੀ, ਤੂੰ ਸਕੂਟਰ ਹੁੰਦਾ, ਅਤੇ ਇਹਨੇ ਤੈਨੂੰ ਖਰਾਬ ਕੀਤਾ ਇੱਥੇ ਨਲਾਇਕ ਨੇ, ਇੱਧਰ ਆਏ ਨਾ, ਤੂੰ ਆਪ ਤਾਂ ਪੜ੍ਹਿਆ ਨਹੀਂ, ਇਹਨੂੰ ਵੀ ਨਹੀਂ ਪੜ੍ਹਨ ਦਿੰਦਾ ਹੈ, ਇਹਨੇ ਲਿਆ ਕੋਈ ਡੰਡਾ ਛੰਡਾ ਹੈ, ਕੰਨ ਫੜ, ਇਹਨੂੰ ਮੈਂ ਉਦੋਂ ਕੰਨ ਫੜਾ ਕੇ ਮੈਂ ਉੱਤੇ ਇੱਟਾਂ ਰੱਖਦਾ ਹੁੰਦਾ ਸਾਂ, ਅੱਜ ਮੈਨੂੰ ਸਿਰਫ ਖਾਲੀ ਕੰਨ ਫੜਾ। ਕਿਹੜੀ ਜਗ੍ਹਾ ਤੇ? ਲਿਆਓ ਡੰਡਾ, ਲਿਆਓ ਡੰਡਾ, ਲਿਆਓ, ਤੈਨੂੰ ਇਹਦੇ ਖਰਾਬ ਕਰਨ ਦੇ ਬੜਾ ਤੇ ਜਾਣਾ ਛੱਡ ਦਿਓ। ਅੱਛਾ, ਹੁਣ ਕੰਮ ਲੇਟ ਹੋ ਗਏ? ਆਹੋ ਲੇਟ ਹੋ ਰਿਹਾ। ਅੱਛਾ ਯਾਰ, ਗੱਲ ਸੁਣੋ, ਮੈਂ ਤਾਂ ਲੋਕਾਂ ਨੂੰ ਜਾਂਦਾ ਫਿਰ ਨਾ ਪੜਿਆ ਕਰੋ, ਲੋਕ ਫੁੱਟਿਆ ਨਾ ਕਰੋ, ਤੁਸੀਂ ਟੀਵੀ ਤੇ ਆ ਰਹੇ ਹੋ, ਆਪਣਾ ਚੈਨਲ ਦੇ ਪ੍ਰੋਗਰਾਮ ਫੜੇ ਕੇ ਨਾਲ ਹੱਥ ਲਾ ਦਿਓ। ਕੌਣ ਹੈਗੇ ਉਹ? ਓਏ ਮਲੈਕਾ, ਆਪਣੇ ਉਸਤਾਦ ਨੂੰ ਨਹੀਂ ਪਛਾਤਾ? ਕਿਹੜਾ ਉਸਤਾਦ? ਕਿਹੜਾ ਉਸਤਾਦ? ਮੇਰੀ ਕਲਾਸ ਹੀ ਤੂੰ ਪਕੌੜਾ ਹੋ ਜਾਂਦਾ ਹੈ, ਤੈਨੂੰ ਕੀ ਪਤਾ ਮੈਂ ਕਿਹੜਾ ਉਸਤਾਦ ਆ? ਜਦੋਂ ਤੂੰ ਜਮਾਤ ਜੀ ਸਭ ਤੋਂ ਆਖਰੀ ਲਾਈਨ ਤੇ ਬਹਿੰਦਾ ਹੋਵੇ, ਮੈਨੂੰ ਤੂੰ ਕਿਵੇਂ ਪਛਾਣ ਲੈਣਾ ਹੈ? ਭਾਈ ਕਿਹੜੇ ਸਕੂਲ ਹੈ? ਮੈਂ ਪ੍ਰੋਫੈਸਰ ਅਰਸ਼ਦ ਇਕਬਾਲ ਸ਼ਾਦ। ਨਹੀਂ ਭਾਜੀ, ਮੈਂ ਤਾਂ ਪਛਾਣਦਾ ਨਹੀਂ ਹੂੰ, ਓਏ ਇੱਧਰ ਦੇ ਹੋ ਨਾ, ਕੰਮ ਕਰਨ ਦੇ, ਮੈਂ ਨਹੀਂ ਜਾਣਦਾ ਤੈਨੂੰ। ਓਏ ਉਸਤਾਦ ਨੂੰ ਤੈਨੂੰ ਪਹਿਨਣਾ ਹੈ, ਤੈਨੂੰ ਕਾ ਹਿਆ ਨਹੀਂ ਆਉਣ ਡਈ? ਮੈਂ ਤੇਰਾ ਟੀਚਰ। ਚਲੋ ਅੱਛਾ, ਗੱਲ ਤਾਂ ਸੁਣਨਾ, ਪਛਾਤਾ ਹੀ ਕਿ ਨਹੀਂ ਯਾਰ? ਉਹ ਕਿਹੜੇ ਟੀਚਰ ਹੈਗੇ ਤੁਸੀਂ? ਮੈਂ ਤੁਹਾਨੂੰ ਨਹੀਂ ਜਾਣਦਾ ਹੈਗਾ ਤੁਹਾਨੂੰ। ਮੈਂ ਡਰੈਂਗ ਦਾ ਟੀਚਰ, ਡਰੈਂਗ ਦਾ ਟੀਚਰ। ਜਾ ਯਾਰ ਭਾਈ, ਜਾ। ਅੱਛਾ, ਹੁਣ ਉਸਤਾਦ ਨੂੰ ਧੱਕੇ ਮਾਰੇਗਾ? ਭਾਈ ਮੈਂ ਤੈਨੂੰ ਨਹੀਂ ਜਾਣਦਾ, ਮੈਂ ਤੈਨੂੰ ਕਹਿ ਰਿਹਾ। ਕੀ ਜ਼ਮਾਨਾ ਆ ਗਿਆ? ਚਲੋ, ਮਸਲਾ ਇਹ ਹੈ ਕਿ ਤੂੰ ਮੇਰਾ ਸ਼ਗਿਰਦ ਹੈ, ਮੈਨੂੰ ਪਛਾਣਨ ਦੇ ਆ। ਤੈਨੂੰ ਕੌਣ ਹੈਗਾ? ਮੈਂ ਉਸਤਾਦ ਨੂੰ ਗਾਲਾਂ ਕੱਢੇਗਾ? ਪਾਣੀ ਛਾਣੀ
ਨਲੈਗਾ ਤੂੰ ਮੈਨੂੰ ਪਛਾਣਦਾ ਕਿਉਂ ਨਹੀਂ? ਇਸ ਲਈ ਨੀ ਪਛਾਣਦਾ ਕਿ ਤੂੰ ਜਮਾਤ ਚ ਸਭ ਤੋਂ ਐਂਡ ਤੇ ਬਹਿੰਦਾ ਸੀ। ਤੈਨੂੰ ਕੀ ਪਤਾ ਪ੍ਰੋਫੈਸਰ ਅਰਸ਼ਦ ਇਕਬਾਲ ਸ਼ਾਦ ਕੌਣ ਹੈ? ਪਰ ਤੈਨੂੰ ਮੋਦਮਾਂ ਦਾ ਪੜ ਲੈ, ਤੂੰ ਪੜਿਆ ਪੜਿਆ ਕੌਣ ਨਹੀਂ? ਮੈਂ ਤੇ ਲੋਕਾਂ ਨੂੰ ਇਹ ਕਹਿੰਦਾ ਕਿ ਕਦੀ ਵੀ ਸਕੂਲ 'ਚ ਭਗੌੜਿਆ ਨਹੀਂ ਹੋਣਾ, ਧਿਆਨ ਨਾਲ ਪੜ੍ਹਨਾ, ਮਾਂ ਪਿਓ ਦੇ ਪੈਸੇ ਨੂੰ ਜ਼ਾਇਆ ਨਹੀਂ ਕਰਨਾ। ਤੇ ਤੁਸੀਂ ਇੱਕ ਭਾਅ ਜੀ ਇਸ ਵੇਲੇ ਆ ਰਹੇ ਹੋ ਟੀ ਵੀ 'ਤੇ, ਆਪਣਾ ਚੈਨਲ ਦੇ ਪ੍ਰੋਗਰਾਮ ਫੜੇ ਕੇ ਨਾਲ ਤੁਹਾਨੂੰ ਮਾਫ਼ ਕਰ ਦੇਣਾ। ਆਹ ਸਾਹਮਣੇ ਕੈਮਰਾ ਲੱਗਿਆ, ਹੱਥ ਲਾ ਦਿਓ। ਇਹਨੇ ਇੰਜ ਹੀ ਖੱਜਲ ਹੋਣਾ, ਇਹ ਉਸਤਾਦਾਂ ਨੂੰ ਨਹੀਂ ਪਛਾਣਦਾ, ਇਹਦਾ ਹਾਲ ਇਹ ਹੀ ਹੋਣਾ, ਇਹਨੇ ਪੇਪਰ ਚੈੱਕ ਕਰਨੇ ਨੇ। ਅੱਛਾ ਗੱਲ ਸੁਣ, ਉਦੋਂ ਵੀ ਤੈਨੂੰ ਮੈਂ ਬੜਾ ਸਮਝਾਉਂਦਾ ਹੁੰਦਾ ਸਾਂ, ਤੈਨੂੰ ਮੈਂ ਕੰਨ ਫੜਾ ਕੇ ਦੋ ਵਾਰੀ ਤੇਰੇ ਉੱਤੇ ਇੱਟਾਂ ਰੱਖੀਆਂ ਸਨ, ਯਾਦ ਆਇਆ ਕਿ ਨਹੀਂ? ਹੁਣ ਯਾਦ ਆਇਆ ਜੀ? ਉਹ ਮੈਂ ਤਾਂ ਆਹਨਾ ਕਿ ਬੰਦੇ ਦੇ ਪੁੱਤਰਾਂ ਨੂੰ ਪੜ੍ਹੋ, ਉਹ ਸਕੂਲੋਂ ਭਗੌੜੇ ਨਾ ਹੋਇਆ ਕਰੋ। ਇਹ ਬੱਚੇ ਜਿਹੜੇ ਨੇ ਸਕੂਲੋਂ ਭੱਜਦੇ ਰਹੇ ਨੇ, ਉਸਤਾਦਾਂ ਨੂੰ ਹੁਣ ਪਛਾਣਦੇ ਨਹੀਂ ਪਏ। ਮੈਂ ਤਾਂ ਹਰ ਬੰਦੇ ਨਾਲ ਨਾ ਕਿ ਧਿਆਨ ਨਾਲ ਪੜ੍ਹਨਾ ਚਾਹੀਦਾ। ਆਪਣਾ ਚੈਨਲ ਦੇ ਪ੍ਰੋਗਰਾਮ ਫੜੇ ਗਏ ਤਾਂ ਨਾਲ ਉਹ ਸਾਹਮਣੇ ਕੈਮਰਾ ਲੱਗਿਆ, ਹੱਥ ਲਾ ਦਿਓ। ਜੀ ਨਾਜ਼ਰੀਨ, ਤੁਸੀਂ ਵੇਖ ਰਹੇ ਹੋ ਕਿ ਹਰ ਬੰਦਾ ਇੱਕੋ ਹੀ ਗੱਲ ਕਰੀ ਜਾ ਰਿਹਾ ਹੈ ਕਿ ਮੈਂ ਤੁਹਾਨੂੰ ਨਹੀਂ ਜਾਣਦਾ। ਭਾਈ ਜੀ, ਜਾਣਨਾ ਕਿਵੇਂ ਕਿਸੇ ਨੇ? ਇਹ ਪ੍ਰੋਫੈਸਰ ਨੇ ਕਿਸੇ ਨੂੰ ਪੜ੍ਹਾਇਆ ਹੋਵੇਗਾ ਤਾਂ ਫਿਰ ਹੀ ਕੋਈ ਜਾਣੇਗਾ ਨਾ। ਖੈਰ, ਮੈਂ ਇਹ ਜਾਣਨਾ ਕਿ ਮੈਂ ਲੈਣੀ ਇੱਕ ਨਿੱਕੀ ਜਿਹੀ ਬ੍ਰੇਕ। ਬ੍ਰੇਕ ਤੋਂ ਬਾਅਦ ਫਿਰ ਤੁਹਾਡੀ ਖਿਦਮਤ ਵਿੱਚ ਹਾਜ਼ਰ ਹਾਂ। ਨਾਜ਼ਰੀਨ, ਤੁਸੀਂ ਦੇਖਿਆ ਕਿ ਇਹ ਪ੍ਰੋਫੈਸਰ ਬਸ਼ਾਰਤ ਸਾਹਿਬ ਕੀ ਕਹਿ ਰਹੇ ਨੇ। ਇਹ ਕਹਿ ਰਹੇ ਨੇ ਕਿ ਅੱਜ ਦੀ ਯੰਗ ਜਨਰੇਸ਼ਨ ਨੂੰ ਇੰਟਰਨੈੱਟ ਨੇ, ਫੇਸਬੁੱਕ ਨੇ ਖਰਾਬ ਕਰਕੇ ਰੱਖ ਦਿੱਤਾ ਹੈ, ਅਤੇ ਸਾਡੇ ਵੱਡਿਆਂ ਨੂੰ ਇਹ ਚਾਹੀਦਾ ਕਮ ਅਜ਼ ਕਮ ਅਸੀਂ ਆਪਣੀ ਔਲਾਦ ਵੱਲ ਤਵੱਜੋ ਕਰੀਏ ਕਿ ਉਹ ਇੰਟਰਨੈੱਟ 'ਤੇ ਬਹਿ ਕੇ ਕੀ ਕਰਦੇ ਨੇ। ਅਤੇ ਜਨਾਬ, ਇਹ ਆਈਡੀਆ ਸਾਨੂੰ ਹੈਦਰਾਬਾਦ ਤੋਂ ਮੁਹੰਮਦ ਜਮਸ਼ੇਦ ਸਾਹਿਬ ਨੇ ਟੈਲੀਫੋਨ ਕਰਕੇ ਲਿਖਾਇਆ ਅਤੇ ਅਸੀਂ ਇਹਨੂੰ ਬਣਾ ਸਵਾਰ ਕੇ ਤੁਹਾਡੀ ਖਿਦਮਤ ਪੇਸ਼ ਕੀਤਾ। ਅਤੇ ਜੇ ਤੁਸੀਂ ਚਾਹੁੰਦੇ ਹੋ ਕਿ ਇਹਨਾਂ ਦੀ ਤਰ੍ਹਾਂ ਤੁਹਾਡਾ ਨਾਮ ਵੀ ਟੀ ਵੀ ਸਕਰੀਨ 'ਤੇ ਅਨਾਊਂਸ ਕੀਤਾ ਜਾਏ, ਤਾਂ ਛੇਤੀ ਨਾਲ ਸਾਨੂੰ ਇਸ ਟੈਲੀਫੋਨ ਨੰਬਰ 'ਤੇ ਫੋਨ ਕਰੋ ਔਰ 4471 'ਤੇ ਮੈਸੇਜ ਸੈਂਡ ਕਰੋ। ਮੈਸੇਜ ਕਰਨ ਦਾ ਤਰੀਕਾ ਹੈ, ਟਾਈਪ ਕਰੋ PHG ਸਪੇਸ ਦਿਓ, ਆਪਣਾ ਆਈਡੀਆ ਲਿਖੋ, ਸਪੇਸ ਦਿਓ, ਆਪਣਾ ਨਾਮ ਔਰ ਆਪਣੇ ਸ਼ਹਿਰ ਦਾ ਨਾਮ ਲਿਖ ਕੇ ਸਾਨੂੰ 4471 'ਤੇ ਸੈਂਡ ਕਰ ਦਿਓ। ਅਤੇ ਜਨਾਬ, ਅਸੀਂ ਤੁਹਾਡੇ ਦਿੱਤੇ ਹੋਏ ਆਈਡੀਆਜ਼ ਨੂੰ ਬਣਾ ਸਵਾਰ ਕੇ ਤੁਹਾਡੀ ਖਿਦਮਤ ਪੇਸ਼ ਕਰਾਂਗੇ। ਇਹਦੇ ਨਾਲ ਹੀ ਸਾਡੇ ਪ੍ਰੋਗਰਾਮ ਦਾ ਵੇਲਾ ਮੁੱਕਦਾ ਜਾ ਰਿਹਾ ਹੈ। ਆਪਣੇ ਮੇਜ਼ਬਾਨ, ਆਪਣੇ ਮਜ਼ਬਾਨ ਮੁਨੀਰ ਖਾਨ ਨੂੰ ਇਜਾਜ਼ਤ ਦਿਓ। ਅੱਲਾ ਹਾਫਿਜ਼। ਫੜੇ ਗਏ, ਫੜੇ ਗਏ।